प्यारे साहित्यक दोस्तों, अज मैं तुहाडे सामने अपनी कहानी वारस पेश करन जा रहा हाँ। यह कहानी 1984 दे पंजाब दे संकट समयां दी पिठभूमि विचों सिरज हो रही कहानी है। आओ फिर सुनते हाँ कहानी वारस दा कथा पाठ। मैं नहीं जाना कनेडा, छड्डो मेरा बैग छड्डो, बीजी सांभू अपना पुत, सारे टब्बर नूं पिछे ढूंढिया जे, बल्ली जोर दी खिच अगे। साहू साह हुंदियां सतवंत उबण लगी, उसदे दोनों हथ वड्डे सारे काले बैग दे मुठ्ठे नूं कस के पए होए सन। बलजीत मोरले हैंडल नूं हथ पाई बैग नूं ब्रूहां टपाउण लई पूरा तान ला रहा सी। पहिए चिप्स ते की करन लगे, मुठ्ठा पुट्टिया गया, तड़म करके कुलदीप पिछल खुरी जा डिगा। मत्था बैड दी अस्सी ते जा वज्जा, लहू दी घराल वह तुरी, सब बैग नूं छड कुलदीप वल औले। कुलदीप तिरड़ तिरड़ करके पाटे बैग विच्चों बाहर डिगी फोटो वल लपकिया। टुट्टे शीशे दियां किरचां उसदे पोटियां नूं लहू लहान कर गईयां। फ्रेम विच्चों बाहर डिगी फोटो नूं कस के सीने नाल लाउंदियां उसकी भुब निकली। बापू खब्बे गुट नूं मजबूत पंजा जोक वांग चिंबड़ गया। दैंत वर्गा थानेदार दिहाड़िया, समान बन किधर भज्जण डिया वड्डिया खालिस्तानियां। भज के आए 8-10 वर्दी धारी उसते टुट पै, उसनू अंदरों बाहर धरून लगे। वह छुट्टण लई छुट पटाउण लगा, राइफल का बट जोर नाल उसकी पुड़पुड़ी ते पिया। वह दर्द नाल कुरलाया, मार सुट्टिया ओए, फड़क करके कुलदीप की अख खुल गई। दोनों बाहां छाती विच खुबियां पईयां सन, जबान तालू नूं लगी पई सी, दिल छाती पाड़ के बाहर आउण लई पूरा तान ला रहा सी। सज्जा हथ मत्थे ते कुछ पालण लई उठ गया। कच्ची तरली नाल सिम आईयां कोसियां कोसियां बूंदा हथ नूं छू गईयां। उस खैर मनाई, शुक्र है अख खुल गई। उस धौण घमा कोल पई सतवंत वल वेख्या, उसदे घराड़ियां दा चौथा गेर पिया होया सी। सरहाणे पै पानी दे जग नूं अंदर डोलण वांग गड़प गड़प करके पीता। दिल कुछ थां सिर होया, सामने कंध नाल टकाए वड्डे वड्डे चार बैग सैंता मारदे जापे। गुस्से दी कांग दिमाग नूं चढ़नी शुरू हो गई। पिछले हफ्ते तो घर विच किन्ना फसाद पिया रहा सी, उसने जाण तों ना कर दित्ती सी। उह तां बाजार वड्डे बैग खरीदण वी नहीं सी गया। बलजीत सारा निक सुख आप ही छड गया सी, किसी ने उसकी एक भी नहीं सी सुनी, सब कोई तां दूजे ही बोली जा रहे सन। बाहर जाण लई लोक फाह लैण तक जांदे ने, डैडी पता नहीं तुसीं किहड़ियां गल्लां करी जांदे हो। बलजीत बुड़किया, जे ऐं करना सी तां कागज़ ही ना भर दे, टब्बर मंगाउण लई मुंडा दोहरियां तीहरियां शिफ्टां करन डिया है, अजे सुखना उहदी उम्र ही किहड़ी है, धी दा कोई सोचना है कि नहीं। शांत रहण वाली सतवंत भी मग पई, गल मका वह हुबकी हुबकी रोण लग पई। पर आ सारा कुछ, आ घर बार जमीन अपनी धरती, कुलदीप ने गल करनी चाही, ये जमीन ये धरती कितें उड़ नहीं चली। बलजीत ने गल भी पूरी ना कर दिती। कुलदीप हैरान रह गया, उसकी उंगल फड़ के तुरना सिख्या बलजीत शहर जाके किन्ना मूँह जोर हो गया सी। पर आखिर वह वापसी उसका खून खोलिया, जाओ नहीं जाता, दफा हो जाओ सब, गंदी लात कितों दी। डैडी प्लीज़, वीरे चुप हो जा। सतवंत नूं बाहां च लैंदिया मनजीत ने तरला किया। उसके बज बोला ने अजिहा जादू किया कि सब पासे चुप का ताला वज गया। कुलदीप अंदर गुत्थम गुत्था हो के किन्ना कुछ शोर मचाउण लगा। यह शोर फिर इन्ना खरूदी हो गया कि इसने अजे तक कुलदीप का पिछा नहीं सी छड्या। इस शोर ने उस दियां नसां अकड़ा छड़ियां सन। नींद विच भी खलल पैण लगा, अज भी अजिहा ही होया सी। इस तों मुक्ति पाउण लई लत्तां ढिलियां छड वह चुफाल लेटिया रहा, पर नींद अखां तों कोहां दूर सी। पास सी सतवंत दे घराड़े जां उपर घुम रहा पखा, मन नूं होर थां पाउण लई अखां दी टिकटकी उपर चल रहे पखे उत्ते टका ली। सोचां दी फिरकी पखे तों वी तेज पुठियां घुम उठी। विद्यार्थी एकता जिंदाबाद, फिरका प्रस्ती मुरदाबाद, नारे मारदी 5-7 विद्यार्थियों की टोली कॉलेज गेट तो तुरदी हुई कैंपस विचकार आण जुड़ी। कॉलेज विचकारली वड्डी घा ग्राउंड पलां विच ही विद्यार्थियों का ठाठा मारदा समुंदर बन गई। कुछ पगड़ीधारी विद्यार्थी डाढ़े जोश विच नारे ला रहे सन,
ਆਰੀਆ ਕਾਲਜ ਜਲੰਧਰ ਲਈ ਇਹ ਅਸਲੋਂ ਨਿਆਰੀ ਗੱਲ ਸੀ। ਇਸ ਕਾਲਜ ਵਿੱਚ ਤਾਂ ਵਿਦਿਆਰਥੀ ਕਦੇ ਕੰਨ 'ਚ ਪਾਈ ਨਹੀਂ ਸਨ ਰੜਕੇ ਅਤੇ ਅੱਜ ਇਹ ਜੱਗੋ 13ਵੀਂ ਹੋਈ ਪਈ ਸੀ। ਕਾਲੀ ਪੱਗ ਵਾਲਾ ਵਿਦਿਆਰਥੀ ਇਸ ਦੀ ਅਗਵਾਈ ਕਰ ਰਿਹਾ ਸੀ। ਛੋਟੀ ਛੋਟੀ ਦਾੜ੍ਹੀ, ਉਸਦਾ ਗੋਰਾ ਨਿਸ਼ੋ, ਚਿਹਰਾ ਲਾਲ ਹੋਇਆ ਪਿਆ ਸੀ। ਵਿਦਿਆਰਥੀ ਉਸ ਦੁਆਲੇ ਮੱਖੀਆਂ ਦੇ ਛੱਤੇ ਵਾਂਗ ਇਕੱਠੇ ਹੋਏ ਪਏ ਸਨ। ਇੱਕਾ ਦੁੱਕਾ ਕੁਝ ਵਿਦਿਆਰਥੀ ਬੈਠਣੇ ਸ਼ੁਰੂ ਹੋ ਗਏ। ਇੱਕ ਅਣਦਾੜੀਆ ਜਿਹਾ ਵਿਦਿਆਰਥੀ ਸਿੱਧਾ ਹੀ ਬਹਿ ਤੁਰਿਆ। ਅਸੀਂ ਪ੍ਰਿੰਸੀਪਲ ਸਾਹਿਬ ਕੋਲ ਮੰਗ ਰੱਖੀ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਉਣ ਦੀ ਆਗਿਆ ਦਿੱਤੀ ਜਾਵੇ। ਸਾਡੀ ਗੱਲ ਤਾਂ ਕਿਸੇ ਕੀ ਮੰਨਣੀ ਸੀ, ਸਭ ਨੂੰ ਬੇਇੱਜ਼ਤ ਕਰਕੇ ਕੱਢ ਦਿੱਤਾ। ਮੈਂ ਪੁੱਛਦਾ ਬਈ, ਜੇ ਕਾਲਜ 'ਚ ਹਵਨ ਹੋ ਸਕਦਾ ਤਾਂ ਸਾਡੇ ਗੁਰੂ ਦਾ ਜਨਮ ਦਿਨ ਕਿਉਂ ਨਹੀਂ ਮਨਾਇਆ ਜਾ ਸਕਦਾ? ਸਭ ਪਾਸੇ ਕੁਝ ਪਲਾਂ ਲਈ ਖਾਮੋਸ਼ੀ ਛਾ ਗਈ। ਇਸ ਖਾਮੋਸ਼ੀ ਨੂੰ ਕਾਲੀ ਪੱਗ ਵਾਲੇ ਵਿਦਿਆਰਥੀ ਨੇ ਜਕਾਰਾ ਛੱਡ ਕੇ ਭੰਗ ਕੀਤਾ। ਫਿਰ ਉਹ ਆਪਣੇ ਆਪ ਹੀ ਉੱਠ ਕੇ ਬੋਲਣ ਲੱਗ ਪਿਆ, ਅਸੀਂ ਹੁਣ ਤੱਕ ਬਹੁਤ ਕੁਝ ਜਰਿਆ ਹੈ, ਇਹ ਬੇਇਨਸਾਫੀਆਂ ਦਾ ਕੰਮ ਹੁਣ ਹੋਰ ਨਹੀਂ ਚੱਲਣਾ। ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਣ ਦੀ ਆਗਿਆ ਦਿੱਤੀ ਜਾਵੇ, ਨਹੀਂ ਤਾਂ ਫਿਰ ਕਾਲਜ ਨਹੀਂ ਖੁੱਲ੍ਹਣ ਦਿੱਤਾ ਜਾਵੇਗਾ। ਲਾਗਲੇ 2-4 ਵਿਦਿਆਰਥੀਆਂ ਨੇ ਜੋਸ਼ ਨਾਲ ਜਕਾਰੇ ਛੁੱਟਣੇ ਸ਼ੁਰੂ ਕਰ ਦਿੱਤੇ। ਕਾਲਜ ਪ੍ਰਬੰਧਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪਲਾਂ ਵਿੱਚ ਹੀ ਪ੍ਰੋਫੈਸਰ ਮਿੱਤਲ ਨਾਲ 2-4 ਪ੍ਰੋਫੈਸਰ ਆਏ ਅਤੇ ਉਹਨਾਂ ਐਲਾਨ ਕਰ ਦਿੱਤਾ ਕਿ ਪ੍ਰਿੰਸੀਪਲ ਨੇ ਵਿਦਿਆਰਥੀਆਂ ਦੀ ਮੰਗ ਮੰਨ ਲਈ ਹੈ, ਗੁਰਪੁਰਬ ਦਾ ਸਭ ਪ੍ਰਬੰਧ ਵੀ ਕਾਲਜ ਵੱਲੋਂ ਕੀਤਾ ਜਾਵੇਗਾ। ਪਲਾਂ ਛਿਣਾਂ ਵਿੱਚ ਹੀ ਜਕਾਰਿਆਂ ਦੀ ਆਵਾਜ਼ ਇੰਨੀ ਉੱਚੀ ਹੋਈ ਕਿ ਇਹ ਕਾਲਜ ਗਰਾਊਂਡ ਤੋਂ ਫੈਲ ਕੇ ਸਮੁੱਚੇ ਕੈਂਪਸ ਵਿੱਚ ਫੈਲ ਗਈ। ਜਿੱਥੇ ਪਹਿਲਾਂ 5-7 ਪਗੜੀਧਾਰੀ ਹੀ ਜਕਾਰੇ ਛੱਡਣ ਵਾਲੇ ਸਨ, ਹੁਣ ਇਸ ਵਿੱਚ ਬਹੁਤ ਸਾਰੇ ਕੱਟੇ ਕੇਸਾਂ ਵਾਲਿਆਂ ਦੀਆਂ ਆਵਾਜ਼ਾਂ ਵੀ ਸ਼ਾਮਲ ਹੋ ਗਈਆਂ। ਉੱਥੇ ਬੈਠਿਆਂ ਹੀ ਮਿੰਟਾਂ ਵਿੱਚ ਹੀ ਕਾਲੀ ਪਗੜੀ ਵਾਲੇ ਨੂੰ ਕਾਲਜ ਯੂਨਿਟ ਦਾ ਪ੍ਰਧਾਨ ਬਣਾਉਣ ਦਾ ਐਲਾਨ ਹੋ ਗਿਆ। ਇਸ ਮੁੰਡੇ ਨੂੰ ਕੁਲਦੀਪ ਨੇ ਅੱਗੇ ਵੀ ਕਈ ਵਾਰ ਹੋਸਟਲ ਵਿੱਚ ਖਾਣਾ ਖਾਂਦਿਆਂ ਵੇਖਿਆ ਸੀ, ਪਰ ਕਦੇ ਬਹੁਤਾ ਧਿਆਨ ਨਹੀਂ ਸੀ ਦਿੱਤਾ। ਇੱਧਰ ਉੱਧਰ ਵੇਖਣ ਦੀ ਫੁਰਸਤ ਹੀ ਕਿੱਥੇ ਸੀ। ਸਾਇੰਸ ਦੀ ਪੜ੍ਹਾਈ ਨੇ ਉਸ ਦੀਆਂ ਭੰਭੀਰੀਆਂ ਕਮਾਈਆਂ ਪਈਆਂ ਸਨ। ਪੰਜਾਬੀ ਮੀਡੀਅਮ ਵਾਲੀ ਪੇਂਡੂ ਪੜ੍ਹਾਈ ਤੋਂ ਸਿੱਧੀ ਅੰਗਰੇਜ਼ੀ ਮੀਡੀਅਮ ਵਾਲੀ ਪੜ੍ਹਾਈ ਨੇ ਉਸ ਨੂੰ ਬੰਦਲਾਇਆ ਪਿਆ ਸੀ। ਉੱਪਰੋਂ ਕਾਲਜ ਵੱਲੋਂ ਕੀਤੀ ਜਾਂਦੀ ਬੇਵਜ੍ਹਾ ਸਖਤੀ ਪਿਛਲੇ ਕੁਝ ਮਹੀਨਿਆਂ ਵਿੱਚ ਉਸ ਅੰਦਰ ਘੁੱਟਣ ਦਾ ਇੱਕ ਗੋਲਾ ਜਿਹਾ ਬਣ ਗਿਆ ਸੀ। ਇਸ ਗੋਲੇ ਦੀ ਘੁੰਮਣ ਘੇਰੀ ਵਿੱਚ ਉਸ ਨੂੰ ਖੁਦ ਵੀ ਪਤਾ ਨਾ ਲੱਗਾ ਕਿ ਉਸਦਾ ਹੱਥ ਜੈਕਾਰੇ ਗਜਾਉਣ ਵਾਲੇ ਹੱਥਾਂ ਵਿੱਚ ਕਦ ਸ਼ਾਮਲ ਹੋ ਗਿਆ। ਪਰ ਇਸ ਜੈਕਾਰੇ ਨਾਲ ਉਸ ਨੂੰ ਆਪਣੇ ਅੰਦਰ ਜਮ੍ਹਾਂ ਹੋਈ ਕੜਮਾਸ ਤੋਂ ਕੁਝ ਰਾਹਤ ਜਿਹੀ ਮਿਲੀ, ਇਵੇਂ ਜਿਵੇਂ ਸਿਰਾਂ ਤੋਂ ਮਣਾ ਮੂੰਹੀ ਭਾਰ ਲੱਥ ਗਿਆ ਹੋਵੇ। ਅਗਲੇ ਹੀ ਪਲ ਉਸ ਨੂੰ ਆਪਣੇ ਆਪ 'ਤੇ ਹਾਸਾ ਜਿਹਾ ਆਇਆ। ਚਾਨਚਿਕ ਉਸ ਨੂੰ ਆਪਣਾ ਪਲੜਾ ਜਮ੍ਹਾਂ ਹਲਕਾ ਜਾਪਿਆ। ਸਿਰ 'ਤੇ ਬੱਝੀ ਪੱਗ ਪਲੜੇ ਨੂੰ ਕੁਝ ਭਾਰੀ ਕਰਦ ਜਾਪੀ, ਪਰ ਘਰੋੜ ਕੇ ਕੱਟੀ ਲੂਈਂ ਦਾੜੀ ਨਾਲ ਦੂਜਾ ਛਾਬਾ ਜਮ੍ਹਾਂ ਹੇਠਾਂ ਬਹਿ ਗਿਆ ਜਾਪਿਆ। ਇਸ ਪਾਸੇ ਨੂੰ ਸਾਵਾਂ ਕਰਨ ਲਈ ਉਸਦੀ ਨਜ਼ਰ ਆਪਣੇ ਘਰਦਿਆਂ ਵੱਲ ਘੁੰਮੀ, ਪਰ ਉਸਦੇ ਘਰ ਦੇ ਵੀ ਕੋਈ ਬਹੁਤੇ ਗੁਰੂ ਭਗਤਾਂ ਹੈ ਨਹੀਂ ਸਨ। ਕਦੇ ਦਿਨ ਤਿਉਹਾਰ ਗੁਰਦੁਆਰੇ ਗੇੜਾ ਮਾਰ ਲਿਆ, ਹਾੜੀ ਸੌਣੀ ਫਸਲ 'ਤੇ ਦਸਵੰਧ ਕੱਢ ਲਿਆ। ਉਹਨਾਂ ਦੀ ਸਿੱਖੀ ਸੀਮਾ ਪੁਰਖਿਆਂ ਤੋਂ ਇੱਥੋਂ ਤੱਕ ਹੀ ਟਿਕੀ ਹੋਈ ਸੀ। ਸਭ ਦਾ ਆਪਣੇ ਕੰਮੀਕਾਰੀ ਧਿਆਨ ਸੀ। 10-12 ਕਿੱਲਿਆਂ ਵਾਲੇ ਜੱਟ ਨੂੰ ਬਹੁਤੀਆਂ ਫੈਲਸੂਫੀਆਂ ਪੁੱਗਦੀਆਂ ਵੀ ਕਿੱਥੇ ਹਨ? ਇਹਨਾਂ ਗੱਲਾਂ ਕਾਰਨ ਹੀ ਕੁਲਦੀਪ ਨੂੰ ਸਦਾ ਨੱਕ ਦੀ ਸਿੱਧੇ ਤੁਰਨ ਦੀ ਸਿੱਖਿਆ ਮਿਲੀ ਸੀ। ਉਹ ਹੁਣ ਤੱਕ ਇਵੇਂ ਹੀ ਤੁਰਿਆ ਸੀ। ਇਸੇ ਲਈ ਉਸਨੇ ਜਕਾਰਾ ਭਾਵੇਂ ਗੁੰਜਾ ਦਿੱਤਾ, ਪਰ ਜਲਦੀ ਹੀ ਸੁਰਤ ਸੰਭਾਲ ਲਈ। ਆਲਾ ਦੁਆਲਾ ਵੇਖਿਆ, ਕੋਲ ਕਿਸੇ ਜਾਣੂ ਅਧਿਆਪਕ ਨੂੰ ਨਾ ਵੇਖ ਕੇ ਨਿਸ਼ਚਿੰਤ ਹੋ ਗਿਆ। ਵੈਸੇ ਵੀ ਉੱਥੇ ਉਸ ਵਰਗੇ ਸੈਂਕੜੇ ਸਨ। ਸਿੱਧਾ ਆਪਣੇ ਕੈਮਰੇ ਵਿੱਚ ਆਇਆ, ਆਣ ਕੇ ਸਾਹ ਲਿਆ। ਉਹਨਾਂ ਮੁੰਡਿਆਂ ਵਿੱਚੋਂ ਹੀ 3 ਜਣਿਆਂ ਨੇ ਉਸਦੇ ਬੂਹੇ 'ਤੇ ਦਸਤਕ ਦਿੱਤੀ, ਗੁਰੂ ਨਾਨਕ ਜੀ ਦੇ ਬਰਥਡੇ ਦੀ ਸੇਵਾ ਲਈ ਆਏ ਹਾਂ। ਇਹ ਉਸਦਾ ਜਮਾਤੀ ਭਰਪੂਰ ਸੀ। ਉਸਦੇ ਅਜੇ ਦਾੜ੍ਹੀ ਦੇ 4 ਕਵਾਲ ਹੀ ਆਏ ਸਨ ਅਤੇ ਨਵੀਂ ਨਵੀਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀ। ਨਾਲੇ ਵਧਾਈਆਂ, ਕਾਲਜ 'ਚ ਫੈਡਰੇਸ਼ਨ ਦਾ ਯੂਨਿਟ ਕਾਇਮ ਹੋ ਗਿਆ। ਭਾਅ ਜੀ, ਗੁਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਥਾਪਿਆ ਜੇ। ਮਜ਼ਬੂਤ ਕਾਠੀ ਅਤੇ ਸੰਘਣੀ ਦਾੜ੍ਹੀ ਵਾਲੇ ਗੁਰਲਾਭ ਦੀ ਦਮਦਾਰ ਆਵਾਜ਼ ਉੱਭਰੀ। 1 ਸਕਿੰਟ ਵਿੱਚ ਕੁਲਦੀਪ 10 ਦਾ ਨੋਟ ਕੱਢ ਲਿਆ ਅਤੇ ਬੜੀ ਆਜ਼ੀ ਜੀ ਨਾਲ ਬੋਲਿਆ, ਇਹ ਤੁਛ ਭੇਟਾ ਸਵੀਕਾਰ ਕਰੋ ਜੀ, ਬਸ ਇਹੀ ਸ਼ਰਧਾ। ਭਰਪੂਰ ਧਮਕ ਕੇ ਪਿਆ, ਮੇਰੀ ਇੰਨੀ ਭੁਗਤੀ ਆ ਜੀ, ਕੁਲਦੀਪ ਨੇ ਜ਼ਬਾਨ ਵਿੱਚ ਦੁਨੀਆ ਭਰ ਦੀ ਹਲੀਮੀ ਭਰ ਕੇ ਕਿਹਾ। ਇਸ ਤੋਂ ਪਹਿਲਾਂ ਕਿ ਭਰਪੂਰ ਹੋਰ ਕੁਝ ਬੋਲਦਾ, ਗੁਰਪ੍ਰੀਤ ਉਸ ਦੇ ਕਰੀਬ ਆ ਗਿਆ। ਸਾਨੂੰ ਤੁਹਾਡੇ ਵਰਗੇ ਦੋਸਤਾਂ ਦਾ ਸਾਥ ਚਾਹੀਦਾ, ਮਾਇਆਧਾਰੀ ਬਥੇਰੇ ਪਏ ਨੇ। ਗੱਲ ਮੁਕਾਉਣ ਤੋਂ ਪਹਿਲਾਂ ਹੀ ਉਸਨੇ ਕੁਲਦੀਪ ਨੂੰ ਆਪਣੀ ਗਲਵੱਕੜੀ ਵਿੱਚ ਘੁੱਟ ਲਿਆ। ਥੋੜ੍ਹੇ ਪੈਸੇ ਦੇ ਸਕਣ ਦੀ ਨਮੋਸ਼ੀ ਨਾਲ ਘਿਰਿਆ ਕੁਲਦੀਪ ਉਸਦੀਆਂ ਬਾਹਾਂ ਵਿੱਚ ਆਉਂਦਿਆਂ ਹੀ ਪਿਘਲ ਗਿਆ। ਉਸਦੀਆਂ ਬਾਹਾਂ ਦੀ ਕਸ ਗੁਰਪ੍ਰੀਤ ਤੋਂ ਵੀ ਵਧੇਰੇ ਪੀਚਵੀਂ ਸੀ।
अगले कमरे में जाने वेले वह हुण चार जाने सन। इउं तुर पैण नाल उसकी गुरप्रीत कोल बहुत पल बनी। दूजे दिन हुई मीटिंग विच उस बड़े माण नाल सब नूं दस्या, कुलदीप वर्गी स्पिरिट होवे तां असीं सब नूं अगे ला लईए, गुरु की सेवा लई सिंघ साढ़े नाल नंगे पैरी तुर पिया। कुलदीप नूं सिफत चंगी लगी पर अपने लिए वरते सिंघ शब्द कारण उसनूं थोड़ी शर्म भी आई। अशोपले ही उसका हाथ अपनी कट्टी दाढ़ी उपर फिर गया पर आस पास अपने वर्गे ही तक के अंदर उठिया शर्म वाला गोला थाएं दम तोड़ गया। छोटिया छोटिया गल्लां कारण ही गुरप्रीत उस लई सुपर सिंह बन गया सी। किन्ना जोश सी उस अंदर, धक्केशाही देखते ही पिण लई तैयार हो जाता। उस दिन भी तो उस एक मिनट नहीं सी लाया, उस नाल सीधा प्रिंसीपल कोल गया। सर, कुलदीप नूं 50 रुपये फाइन किया गया, लबॉरटरी काम करदिया बीकर अचानक टुट गया तो इस विचारे का की कसूर? प्रोफेसर मित्तल ने फाइन ठोक दिता जी, असी तो सर फीसा पता नहीं किदा देंदे आ। होर बहुता कहण की जरूरत ही नहीं सी पई। पता नहीं ये गुरप्रीत सिर पर बजी केसरी पग का प्रभाव से या प्रिंसीपल ही गल को जज गई सी। उसने गुरप्रीत के हथों जुर्माना मुआफ़ी की अर्जी फड़ी तो एक सेकेंट में उसके घुग्गी मार के अपने टेबल उतरे गिलास हेठा टका ली। बाहर निकले कुलदीप नूं पहली बार कॉलेज में कुछ अपना दबदबा जापिया। गुरप्रीत उस तो दो जमातां अगे सी, जाण पछाण तुरी तो वह उसके नानके पिंड बताले का ही निकल आया। वह उसनू अपना अपना जापदा नक दी सीधे तुरना सिख्या कुलदीप। हुण गुरप्रीत दे कहे ते कदे कदे इधर उधर तुरन लई तैयार हो जांदा। उसका उस उपर प्रभाव ही कुछ अजिहा सी जिस गल बारे सोच के उसके पसीने छुट जाते। उसने सारे कॉलेज के सामने की सी। जिस कॉलेज में प्रिंसीपल की मर्जी तो बिना कदे पत्ता नहीं हिलिया सी, उत्थे उसने सब के सामने अपनी ईन मनाई सी। गुरप्रीत नाल तुरदे उसनू जापदा जिवें उसकी गुम्मी मड़क परत आई होवे। ये मड़क सदा उसके अंग संग रही सी। अपने पिंड रमीदी के स्कूल में तो उसकी पढ़ाई में सदा झंडी रही सी पर इत्थे आण के तो वह एक तरह गुआच ही गया सी। उसके मन में अपने अध्यापक श्याम लाल के कहे ये शब्द अक्सर गूंजदे, तेरे वर्गे विद्यार्थियों करके ही पढ़ाउण नूं माड़ा मोटा दिल करदा, नहीं तो सब माता का माल कट्ठा होया पिया। पर इत्थे आण के वह आप माता के माल की पंड बन गया सी। ये नहीं सी कि वह मेहनत नहीं सी करदा, वह तो चत्तों पैर पढ़ाई लई डटिया रहिंदा पर मुश्किल तो सारी अंग्रेजी करके सी। उसनूं लगदा जे सब कुछ पंजाबी विच होवे, अध्यापक पंजाबी विच पढ़ाउण तां इन्हां शहरी अंग्रेजां नूं तां लागे ना फटकण देवे। पर सोचिया की हुंदा है, क्लास टेस्ट विच आए माड़े नंबरां ने रहिंदी खुंदी कसर पूरी कर दित्ती। वह हुण आप ही पिछलियां सीटां ते बैठण लग पिया। ना बहिंदा तां प्रोफेसर मित्तल आउंदिया ही उठा दिंदा। उह नहीं सी चाहुंदा कि नलायक विद्यार्थी उसदे बहुता नज़री पैण। घट नंबर लैण वालियां तो उसनूं उंजी बड़ी चिड़ सी। पेंडू विद्यार्थियों का तबाह लाउण लग्यां वह मिंट लाउंदा नकलां मार के लै नंबर, जे टुल लग ही गया तां साइंस नाल मत्था जरूर मारना सी। जाओ सबजैक्ट बदलो, आप भी तंग ना होवो तो सानू ही ना करो, वह अक्सर झाड़ पाउंदा। सामणियां सीटां वाले विद्यार्थी खी खी करके हसदे, कुलदीप नमोशी विच डुब जांदा। एक अद्ध वार उसका मन किया भी कि सबजैक्ट बदल लवे पर इउं मैदान चों भगौड़ा होना उसनू बुझदली जापदी। उसनू हुण तक यही समझ पई सी कि बुझदल होना ही दुनिया में सब तो निकम्मी गल है। घर में चाचे की बुझदली की अक्सर चलती कथा ने उस अंदर यह गल पक्की उकर दिती सी। इसे बुझली कारण सब लई उपरा बंदा बन के रह गया सी। वैसे भी सारे इलाके विचों टॉप करन वेले मुख अध्यापक दलगीर सिंह दे कहे शब्द उसनू अक्सर खमार नाल भर दे। कुलदीप वर्गे विद्यार्थी स्कूल की शान ने, देखना यह विद्यार्थी एक दिन वड्डियां मल्लां मारेगा, अपने स्कूल पिंड अते इलाके का नाम रोशन करेगा। कुलदीप दे कोल पई सतवंत दे पासा पलटण नाल उसकी सोच की फिरकी थम गई। वह मलकड़े जिहा उठ के बैड ते बैठ गया। दूजे बन्ने सतवंत डूंघी नींद विच डुब्बी पई सी। सब कुछ तो बेध्यान, चेहरे ते शांति दीयां लहरां फैलियां होईयां सन। कुलदीप नूं जापिया जिवें उह सुपनियां च कनेडा फिर रही होवे। उसनू उवें ही मस्त प्या छड वह चुप चाप लॉबी दीयां पौड़ियां चढ़ अपने पढ़न कमरे में आ गया। लाइट जगाई, सामने बापू की फोटो चमकी। फोटो के थलड़े हिस्से में उकरी जन्म मौत की सतर लिशकी। 6 जून 1984 के अखरों में उसनू खून टपकता जापिया। इन्हां अखरों का सामना करना मुश्किल जापिया। फोटो तो अखां चरा उस कोल ही टंगी सारे परिवार की तस्वीर वल तकण लग पिया।
ਸਿਰ ਦੇ ਜੂੜੇ 'ਤੇ ਭਾਈ ਰੁਮਾਲ ਨੇ ਸਾਰੇ ਸਿਰ ਨੂੰ ਢੱਕਿਆ ਹੋਇਆ ਸੀ। ਅਚਨਚੇਤ ਉਸਦਾ ਹੱਥ ਆਪਣੇ ਵਾਲਾਂ ਵੱਲ ਉੱਠ ਗਿਆ। ਸਿਰ ਵਿਚਕਾਰ ਕਿੱਡਾ ਸਾਰਾ ਗੰਜ ਪੈ ਗਿਆ ਸੀ। ਜੂੜੇ ਦੀ ਥਾਂ ਵਾਲਾਂ ਦੀ ਗੁੱਟੀ ਆਖਰੀ ਸਾਹ ਲੈਂਦੀ ਜਾਪੀ। ਸਿਰ ਵਿਚਕਾਰਲੇ ਪੋਲੇ ਟੋਟਰ ਨੂੰ ਟੋਂਦਿਆਂ ਇੱਕ ਪਾਲੀ ਲੱਗਾ ਜਿਵੇਂ ਮਾਂ ਜ਼ੋਰ ਜ਼ੋਰ ਨਾਲ ਤੇਲ ਝੱਸ ਰਹੀ ਹੋਵੇ ਅਤੇ ਉਹ ਥੱਲੇ ਬੈਠਾ ਰਿਹਾੜ ਪਾ ਰਿਹਾ ਹੋਵੇ। ਕਿੰਨਾ ਪੰਗਾ ਪੈਂਦਾ ਸੀ ਘਰ ਵਿੱਚ ਇਸ ਗੱਲੋਂ। ਤਪੀ ਹੋਈ ਮਾਂ ਆਖਦੀ, ਵੀ ਐਵੇਂ ਕਾਹਨੂੰ ਰੋਈ ਜਾਂਦਾ, ਸਿਰ ਨੂੰ ਤੇਲ ਤਾਂ ਚੱਜ ਨਾਲ ਝਸਾ ਲਿਆ ਕਰ। ਮਾਂ ਤੂੰ ਤੇਲ ਲਾਉਂਦਿਆਂ ਵਾਲ ਬਹੁਤ ਪੁੱਟਦੀ ਹੈ। ਕੁਲਦੀਪ ਵਾਲ ਛਡਾਉਣ ਲਈ ਜ਼ੋਰ ਲਾਉਂਦਾ। ਮਾਂ ਦੀ ਵਾਲਾਂ ਤੋਂ ਕੱਸ ਸਗੋਂ ਹੋਰ ਵੱਧ ਜਾਂਦੀ। ਅੱਜ ਫਿਰ ਸ਼ੁਰੂ ਹੋ ਗਈ ਮਾਂ ਪੁੱਤ ਦੀ ਕੁਸ਼ਤੀ, ਸਿੱਖੀ ਨਿਭਾਉਣੀ ਕੋਈ ਸੌਖਾ ਕੰਮ ਹੈ। ਕੋਲ ਬੈਠੇ ਉਸਦੇ ਬਾਪ ਨੇ ਉਸ ਨੂੰ ਛੇੜਿਆ। ਮਾਂ ਉਸਦੀ ਗੱਲ 'ਤੇ ਹੋਰ ਵੀ ਨਾਰਾਜ਼ ਹੋ ਗਈ, ਤੁਹਾਡੀਆਂ ਇਹਨਾਂ ਗੱਲਾਂ ਨੇ ਵਿਗਾੜਿਆ ਹੋਇਆ, ਮੈਨੂੰ ਤਾਂ ਐਵੇਂ ਵਾਧੂ ਘਾਟੂ ਸਮਝਦੇ ਸਭ। ਵਾਧੂ ਘਾਟੂ ਕਾਹਨੂੰ, ਤੂੰ ਤਾਂ ਸਾਡੇ ਮਹਿਲਾਂ ਦੀ ਮਲਕਾਂ ਏ। ਇੱਕ ਹੱਥ ਦਿਲ 'ਤੇ ਰੱਖ ਅਤੇ ਦੂਜਾ ਸਾਹਮਣੇ ਬਣੇ ਦੋ ਕਮਰਿਆਂ ਦੇ ਘਰ ਵੱਲ ਫੈਲਾ, ਉਸਦਾ ਬਾਪ ਧਰਮ ਸਿੰਘ ਨੇ ਮਸ਼ਕਰੀ ਕੀਤੀ। ਬੇਬੇ ਹੱਸ ਪਈ। ਫਿਰ ਉਸਦਾ ਹੱਥ ਕੁਝ ਨਰਮਾਈ ਨਾਲ ਵਾਲਾਂ 'ਚ ਫਿਰਨ ਲੱਗ ਪਿਆ। ਵੈਸੇ ਬੇਬੇ ਬਾਪੂ ਦੀ ਆਪਸ ਵਿੱਚ ਬਹੁਤ ਬਣਦੀ ਸੀ। ਬੇਬੇ ਤਾਂ ਉਸ ਤੋਂ ਬਿਨਾਂ ਕਦੇ ਪੇਕੇ ਵੀ ਨਹੀਂ ਸੀ ਗਈ। ਨਾਨੀ ਦੀ ਵੀ ਉਸ ਨੂੰ ਇਹੋ ਨਸੀਹਤ ਹੁੰਦੀ, ਅਮਰੋ ਐਵੇਂ ਨਹੀਂ ਇਕੱਲਿਆਂ ਇੱਥੇ ਢੁੱਕਣਾ। ਸਿਆਣੇ ਕਹਿੰਦੇ ਸਿਰ ਦੇ ਸਾਈ ਨਾਲ ਹੀ ਜਨਾਨੀ ਦਾ ਸੰਸਾਰ ਵੱਸਦਾ, ਆਪਣੇ ਬੰਦੇ ਨਾਲ ਹੀ ਘਰ ਨੂੰ ਭਾਗ ਲੱਗਦੇ। ਪਤਾ ਨਾ ਲੱਗਦਾ ਇਹ ਸਭ ਉਹ ਆਪਣੇ ਆਪ ਨੂੰ ਕਹਿੰਦੀ ਜਾਂ ਅਮਰ ਕੌਰ ਨੂੰ ਕੋਈ ਗੁੱਝੀ ਮਤ ਦਿੰਦੀ। ਇਹ ਸ਼ਾਇਦ ਇਹੋ ਜਿਹੀਆਂ ਮਤਾਂ ਦਾ ਹੀ ਅਸਰ ਸੀ ਕਿ ਅਮਰ ਕੌਰ ਨੇ ਧਰਮ ਸਿੰਘ ਦੀ ਗੱਲ ਨੂੰ ਕਦੇ ਥੱਲੇ ਨਹੀਂ ਸੀ ਪੈਣ ਦਿੱਤਾ। ਉਸਦੇ ਸਾਹ ਵਿੱਚ ਸਾਹ ਲੈਂਦੀ, ਤੱਤੇ ਹੋਏ ਕਿਸੇ ਜੀ ਨੂੰ ਸਿਆਣਪ ਨਾਲ ਠੰਡਾ ਕਰਨ ਦਾ ਉਸਨੂੰ ਚੰਗਾ ਵੱਲ ਆਉਂਦਾ। ਦਾਦੀ ਵੀ ਉਸਦੇ ਇਸੇ ਸੁਭਾਅ ਕਰਕੇ ਚਾਚੀ ਨੂੰ ਛੱਡ ਉਹਨਾਂ ਨਾਲ ਰਹਿੰਦੀ। ਫੋਟੋ ਵਿੱਚ ਵੀ ਦਾਦੀ ਮਾਂ ਕੋਲ ਹੀ ਖੜ੍ਹੀ ਸੀ। ਚਾਚੀ ਤੋਂ ਹੱਥ ਪਰ ਉੱਚੇ ਚਾਚੇ 'ਤੇ ਨਜ਼ਰ ਪੈਂਦਿਆਂ ਹੀ ਕੁਲਦੀਪ ਅੰਦਰ ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਦੇਣ ਲੱਗੀ। ਇਵੇਂ ਜਾਪਿਆ ਜਿਵੇਂ ਚਾਚਾ ਹੁਣ ਵੀ ਘੋੜਾ ਬਣਿਆ ਪਿਆ ਹੋਵੇ ਅਤੇ ਉਸਦੀ ਸਵਾਰੀ ਕਰ ਰਿਹਾ ਹੋਵੇ। ਕੰਨਾ ਮੰਨਾ ਘੋਰਿਆ, ਗੁਲਾਬੀ ਫੁੱਲ ਤੋਰਿਆ, ਤੋਤਲੀ ਆਵਾਜ਼ ਦੀ ਮਹਿਕ 'ਚ ਫੇਰੇ ਫੈਲ ਗਏ। ਉਸ ਬੇਯਕੀਨੀ ਜਿਹੀ ਵਿੱਚ ਸਿਰ ਮਾਰਿਆ, ਇਵੇਂ ਜਿਵੇਂ ਕਹਿ ਰਿਹਾ ਹੋਵੇ, ਨਹੀਂ ਯਾਰ, ਇਹ ਬੰਦਾ ਇੱਦਾਂ ਦਾ ਨਹੀਂ ਹੋ ਸਕਦਾ। ਫੋਟੋ ਵਿਚਲੇ ਚਿਹਰੇ ਉਸਨੂੰ ਘੂਰਦੇ ਜਾਪੇ, ਆਪਣਿਆਂ ਨਾਲ ਹੀ ਅੱਖਾਂ ਮਿਲਾਉਣ ਤੋਂ ਉਸਨੂੰ ਝਿਜਕ ਜਿਹੀ ਹੋਈ। ਬੇਚੈਨੀ ਜਿਹੀ ਵਿੱਚ ਉਹ ਵਿਹੜੇ ਵਿੱਚ ਆ ਗਿਆ। ਚਾਰੇ ਪਾਸੇ ਸੁੰਨਮਸਾਨ ਪਸਰੀ ਦਿਸੀ। ਪਸ਼ੂਆਂ ਦੇ ਵਾੜੇ ਵਿੱਚ ਵੀ ਕਮਰੇ ਦੀਆਂ ਲਾਲ ਇੱਟਾਂ ਦੇ ਧੁੰਦਲੇ ਪਰਛਾਵੇਂ ਤੋਂ ਬਿਨਾਂ ਸਭ ਕੁਝ ਹਨੇਰੇ ਨੇ ਨਿਗਲਿਆ ਹੋਇਆ ਸੀ। ਖੁੱਲ੍ਹੇ ਅਸਮਾਨ ਹੇਠ ਪਲਾਸਟਿਕ ਦੀ ਕੁਰਸੀ 'ਤੇ ਬੈਠਦਿਆਂ ਉਸ ਡੂੰਘਾ ਸਾਹ ਲਿਆ। ਗਰਮੀ ਜੀ ਮਹਿਸੂਸ ਹੋਈ। ਕੁੜਤੇ ਦੀਆਂ ਬਾਹਾਂ ਉੱਪਰ ਵੱਲ ਚੜ੍ਹਾ ਲਈਆਂ। ਖੱਬਾ ਹੱਥ ਸੱਜੇ ਗੁੱਟ 'ਤੇ ਫਿਰਨਾ ਸ਼ੁਰੂ ਹੋ ਗਿਆ। ਸੱਜੇ ਗੁੱਟ 'ਚੋਂ ਪੀੜ ਜਿਹੀ ਉੱਠੀ। ਇਹ ਕਈ ਵਾਰ ਆਪਣੇ ਆਪ ਉੱਠ ਪੈਂਦੀ ਸੀ। ਆਪਣਾ ਧਿਆਨ ਪੀੜ ਤੋਂ ਪਰੇ ਪਾਉਣ ਲਈ ਖਲਾਅ ਵਿੱਚ ਤੱਕਣ ਲੱਗ ਪਿਆ। ਦੋ ਤਿੰਨ ਘਰਾਂ ਦੀ ਵਿੱਥ 'ਤੇ ਬਣੇ ਗੁਰਦੁਆਰੇ ਵਿੱਚ ਖੜ੍ਹਾ ਨਿਸ਼ਾਨ ਸਾਹਿਬ ਅਸਮਾਨ ਨਾਲ ਆਡਾ ਲਾਈ ਬੈਠਾ ਨਜ਼ਰ ਪਿਆ। ਮਰਕਰੀ ਬਲਬ ਦੀ ਚਿੱਟੀ ਰੌਸ਼ਨੀ ਵਿੱਚ ਖੰਡਾ ਸਾਹਿਬ ਇਉਂ ਚਮਕ ਰਿਹਾ ਸੀ ਜਿਵੇਂ ਦੁਸ਼ਮਣ ਨੂੰ ਵੰਗਾਰ ਰਿਹਾ ਹੋਵੇ। ਅਗਲੇ ਹੀ ਪਲ ਖੰਡਾ ਉਸ ਨੂੰ ਨਿਸ਼ਾਨ ਸਾਹਿਬ ਤੋਂ ਲੱਥ ਕੇ ਆਪਣੇ ਮੱਥੇ ਵਿੱਚ ਖੁੱਭਦਾ ਜਾਪਿਆ। ਇੱਕ ਪਲ ਲਈ ਇਵੇਂ ਲੱਗਾ ਜਿਵੇਂ ਨਿਸ਼ਾਨ ਸਾਹਿਬ ਬਾਂਹ ਉੱਪਰ ਹੀ ਉੱਲਰ ਗਿਆ ਹੋਵੇ। ਉਦੋਂ ਕਾਲਜ ਵਿੱਚ ਇਹੀ ਨਿਸ਼ਾਨ ਸਾਹਿਬ ਲਗਾਉਣ ਤੋਂ ਤਾਂ ਦੋਸਤੀਆਂ ਦੁਸ਼ਮਣੀਆਂ ਪੈ ਗਈਆਂ ਸਨ। ਕਾਲਜ ਵਾਲਿਆਂ ਸਮੇਂ ਦੀ ਹਵਾ ਨੂੰ ਭਾਪਦਿਆਂ ਵਿਦਿਆਰਥੀਆਂ ਅੱਗੇ ਇੱਕ ਤਰ੍ਹਾਂ ਗੋਡੇ ਹੀ ਟੇਕ ਦਿੱਤੇ ਸਨ। ਉਹਨਾਂ ਆਪਣੇ ਵੱਲੋਂ ਬੜੀ ਸਿਆਣਪ ਕੀਤੀ ਸੀ। ਗੁਰਪੁਰਬ ਦਾ ਪ੍ਰਬੰਧ ਕਰਨ ਲਈ ਪ੍ਰੋਫੈਸਰਾਂ ਦੀ ਇੱਕ ਕਮੇਟੀ ਬਣਾ ਦਿੱਤੀ। ਪ੍ਰੋਫੈਸਰ ਜੋਸ਼ੀ ਦੀ ਉਸ ਦਿਨ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ 'ਤੇ ਚਾਨਣਾ ਪਾਉਣ ਲਈ ਡਿਊਟੀ ਲਗਾ ਦਿੱਤੀ। ਪੰਜਾਬੀ ਵਿਭਾਗ ਦੇ ਪ੍ਰੋਫੈਸਰ ਜੋਸ਼ੀ ਦਾ ਗੁਰੂ ਅਤੇ ਭਗਤਾਂ ਦੀ ਬਾਣੀ ਉੱਪਰ ਡੂੰਘਾ ਅਧਿਐਨ ਸੀ। ਜੋਸ਼ੀ ਹੋਰੀ ਅਜੇ ਗੱਲ ਕਰਕੇ ਹਟੇ ਹੀ ਸਨ ਕਿ ਗੁਰਲਾਭ ਉੱਠ ਕੇ ਬੋਲ ਪਿਆ, ਤੁਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਭਾਸ਼ਣ ਵਿੱਚ 25 ਵਾਰ ਬਾਬਾ ਨਾਨਕ ਬਾਬਾ ਨਾਨਕ ਕਿਹਾ ਹੈ, ਇਹ ਗੁਰੂ ਸਾਹਿਬਾਨ ਨੂੰ ਸੰਬੋਧਨ ਕਰਨ ਦਾ ਕਿਹੜਾ ਢੰਗ ਹੈ ਸਰ? ਤੁਹਾਨੂੰ ਇਸ ਗਲਤੀ ਲਈ ਸਭ ਸਾਧ ਸੰਗਤ ਤੋਂ ਮਾਫ਼ੀ ਮੰਗਣੀ ਚਾਹੀਦੀ ਹੈ ਜੀ। ਜੈਕਾਰਿਆਂ ਨਾਲ ਸਾਰਾ ਹਾਲ ਗੂੰਜਣ ਲੱਗ ਪਿਆ। ਪ੍ਰੋਫੈਸਰ ਜੋਸ਼ੀ ਨੇ ਸਾਧ ਸੰਗਤ ਵੱਲ ਨਜ਼ਰ ਸੁੱਟੀ। ਘੋਨੇ ਮੋਨੇ ਸਿਰਾਂ 'ਤੇ ਅੱਜ ਹੀ ਪੱਗਾਂ ਅਤੇ ਕੇਸਰੀ ਪਰਨੇ ਬੰਨ੍ਹ ਕੇ ਆਈ ਸਾਧ ਸੰਗਤ ਸਗੋਂ ਜ਼ਿਆਦਾ ਜੋਸ਼ ਵਿੱਚ ਜੈਕਾਰੇ ਗੂੰਜਾਉਣ ਲੱਗੀ। ਉਸਦੇ ਬੁੱਲਾਂ 'ਤੇ ਸਿੱਕਰੀ ਆਉਣੀ ਸ਼ੁਰੂ ਹੋ ਗਈ, ਪਰ ਫਿਰ ਵੀ ਉਸਨੇ ਪ੍ਰੋਫੈਸਰੀ ਵਾਲੇ ਹੰਮੇ ਨਾਲ ਸਾਰਾ ਹੌਸਲਾ ਇਕੱਠਾ ਕਰਕੇ ਗੱਲ ਜਾਰੀ ਰੱਖੀ। ਬਾਬਾ ਜੀ ਸ਼ਬਦ ਸਾਡੀ ਸੰਸਕ੍ਰਿਤੀ ਵਿੱਚ ਬੜੇ ਸਤਿਕਾਰ ਦਾ ਸ਼ਬਦ ਹੈ, ਜਿਹੜਾ ਤਾਂ ਹੱਥੋਂ ਬਹੁਤ ਵੱਡਾ ਹੋਵੇ, ਜਿਸ ਦਾ ਤੁਸੀਂ ਬਹੁਤ ਸਤਿਕਾਰ ਕਰਦੇ ਹੋਵੋ, ਜੋ ਤੁਹਾਡੇ ਦਿਲ ਵਿੱਚ ਸਮਾਇਆ ਹੋਵੇ,
उस लिए आपां प्यार ते सत्कार विच इह शब्द वरतदे आं। सत्कार तां ठीक है पर इह प्यार वाली गल किधरों आ गई सी? इह साडे गुरु साहिबान ने तुसीं आशकां वालियां गल्लां करी जांदे हो। इस वार भरपूर उठिया, सारे हाल विच हासा पै गया। प्रोफेसर जोशी दे चेहरे दियां हवाइयां उड्डण लगियां। बैठण तों पहलां ਉਹ ਇਹ ਜ਼ਰੂਰ ਕਹਿ ਗਿਆ, ਇਹ ਤਾਂ ਕੋਈ ਤਰਕ ਨਾ ਹੋਇਆ, ਇਹ ਤਾਂ ਬੋਲਦੇ ਦੀ ਦਾੜੀ ਹਿਲਦੀ ਵਾਲੀ ਗੱਲ ਹੋਈ। ਦਾੜੀ ਹੋਵੇਗੀ ਤਾਂ ਹਿੱਲੇਗੀ ਨਾ। ਗਰਲਾਬ ਉੱਠ ਕੇ ਇੰਨੀ ਫੁਰਤੀ ਨਾਲ ਬੋਲਿਆ ਕਿ ਸਭ ਪਾਸੇ ਹਾਸੇ ਦਾ ਫਹਾਰਾ ਛੁੱਟ ਪਿਆ। ਪ੍ਰਬੰਧਕ ਪ੍ਰੋਫੈਸਰਾਂ ਨੂੰ ਹੁਣ ਸਿਰਫ ਦੇਗ ਵੰਡੇ ਜਾਣ ਦੀ ਉਡੀਕ ਸੀ। ਅਗਲੇ ਦਿਨ ਇਹ ਝੱਜੂ ਪੈ ਗਿਆ ਕਿ ਹੋਸਟਲ ਦੇ ਇੱਕ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਵੇ ਅਤੇ ਸਾਹਮਣੇ ਲਾਨ ਵਿੱਚ ਨਿਸ਼ਾਨ ਸਾਹਿਬ ਲਗਾਇਆ ਜਾਵੇ। ਇਸ ਗੱਲ 'ਤੇ ਚੰਗਾ ਰਫੜ ਪਿਆ। ਆਖਰ ਗੱਲ ਇੱਥੇ ਆਣ ਕੇ ਮੁੱਕੀ ਕਿ ਹੋਸਟਲ ਦੇ ਸਵਾਗਤੀ ਦਰਵਾਜ਼ੇ 'ਤੇ ਕੇਸਰੀ ਝੰਡਾ ਲਗਾਇਆ ਜਾਵੇਗਾ। ਪਰ ਇਸ ਦੌਰਾਨ ਲਗਭਗ ਇੱਕ ਹਫ਼ਤਾ ਬੋਲੀ ਸਿਉ ਨਿਹਾਲ ਦੇ ਜਕਾਰੇ ਕਲਾਸਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੂੰਜਣ ਲੱਗ ਜਾਂਦੇ ਅਤੇ ਉਦੋਂ ਤੱਕ ਗੂੰਜਦੇ ਰਹਿੰਦੇ ਜਦ ਤੱਕ ਕਾਲਜ 'ਚ ਉੱਲੂ ਨਾ ਬੋਲਣ ਲੱਗ ਪੈਂਦੇ। ਕਲਾਸਾਂ ਦੀ ਚੁੱਪ ਨੇ ਜਲਦੀ ਹੀ ਕੁਲਦੀਪ ਅੰਦਰ ਖੌਰੂ ਪਾਉਣਾ ਸ਼ੁਰੂ ਕਰ ਦਿੱਤਾ। ਇਸ ਖੌਰੂ ਨੂੰ ਸਮੇਟਣ ਲਈ ਉਹ ਗੁਰਪ੍ਰੀਤ ਨੂੰ ਜਾ ਟੱਕਰਿਆ, ਪਰ ਉਸ ਨਾਲ ਗੱਲ ਕਰਕੇ ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਨੂੰ ਸਭ ਕੁਝ ਹਿਲਦਾ ਜਾਪਿਆ। ਉਸਨੇ ਤਾਂ ਕਦੇ ਇਉਂ ਸੋਚਿਆ ਹੀ ਨਹੀਂ ਸੀ, ਉਹ ਤਾਂ ਆਪਣਾ ਗੁੱਬ ਗੁਲਾਟ ਕੱਢਣ ਗਿਆ ਸੀ। ਪਰ ਮੁੜਦੇ ਹੋਏ ਉਸ ਨੂੰ ਇਉਂ ਜਾਪਿਆ ਜਿਵੇਂ ਕਿਸੇ ਨੇ ਉਸ ਉੱਪਰ ਮੜਾ ਮੂੰਹੀ ਭਾਰ ਲੱਦ ਦਿੱਤਾ ਹੋਵੇ। ਰੋਜ਼ ਮੁੰਡੇ ਹੜਤਾਲ ਕਰ ਦਿੰਦੇ ਆ, ਪੇਪਰ ਨੇੜੇ ਆ ਰਹੇ ਨੇ, ਸਿਲੇਬਸ ਅਜੇ ਅੱਧੇ ਨਹੀਂ ਮੁੱਕੇ, ਬਾਬਾ ਜੀ ਦੇ ਗੁਰਪੁਰਬ ਤੋਂ ਬਾਅਦ ਕਲਾਸਾਂ ਚੱਜ ਨਾਲ ਲੱਗੀਆਂ ਹੀ ਨਹੀਂ, ਮੇਰੀ ਤਾਂ ਟਿਊਸ਼ਨਾਂ ਪੜ੍ਹਨ ਦੀ ਪੁਗਤ ਵੀ ਹੈ ਨਹੀਂ, ਐਂ ਚੱਲਦਾ ਰਿਹਾ ਤਾਂ ਸਾਲ ਮਾਰਿਆ ਜਾਣਾ, ਕੁਲਦੀਪ ਘਰਦਿਆਂ ਨੇ ਪੜ੍ਹਨ ਨੂੰ ਹੀ ਹਟਾ ਲੈਣਾ, ਮੈਂ ਤਾਂ ਰੁਲਜੂ ਹਾਂ। ਕੁਲਦੀਪ ਨੇ ਇੱਕੋ ਸਾਏ ਹੀ ਮਨ ਦੀ ਸਾਰੀ ਪੜਾਸ ਕੱਢ ਛੱਡੀ। ਤੇਰੀ ਗੱਲ ਠੀਕ ਹੈ, ਪਰ ਕੌਮ ਦੇ ਮਸਲਿਆਂ ਤੋਂ ਵੱਡਾ ਵੀ ਤਾਂ ਕੁਝ ਨਹੀਂ ਨਾ ਹੈਗਾ। ਗੁਰਪ੍ਰੀਤ ਨੇ ਗਾਤਰੇ 'ਤੇ ਪੈ ਭਾਰ ਨੂੰ ਠੀਕ ਕਰਦਿਆਂ ਗੱਲ ਨਿਸ਼ਾਨੇ 'ਤੇ ਲਾ ਦਿੱਤੀ। ਉਹ ਚੌਂਕ ਮਹਿਤੇ ਤੋਂ ਹਫ਼ਤਾ ਭਰ ਪਹਿਲਾਂ ਹੀ ਅੰਮ੍ਰਿਤਪਾਨ ਕਰਕੇ ਆਇਆ ਸੀ। ਬਹੁਤਾ ਅਭਿਆਸੀ ਨਾ ਹੋਣ ਕਰਕੇ ਬੈਠਦੇ ਸਮੇਂ ਗਾਤਰਾ ਤਿਲ ਕੇ ਉਸਦੇ ਪੱਟ ਥੱਲੇ ਆ ਜਾਂਦਾ। ਆ ਬਹੁਤ ਵਾਰ ਤਾਂ ਤੁਸੀਂ ਨਾਲ ਵੀ ਨਹੀਂ ਹੁੰਦੇ, ਭਰਪੂਰ ਹੀ ਲੀਡਰ ਬਣਿਆ ਹੁੰਦਾ, ਇਹਨੂੰ ਲੀਡਰੀ ਦਾ ਸ਼ੌਂਕ ਏ, ਇਹਨਾਂ ਦੇ ਟੱਬਰ ਦਾ ਇਹ ਪੁਰਾਣਾ ਧੰਦਾ, ਤੈਨੂੰ ਪਤਾ ਇਹ ਪੱਟੀ ਵਾਲੇ ਕਾਂਗਰਸੀ ਲੀਡਰ ਦਾ ਕਾਕਾ ਏ, ਇਹ ਜੇ ਪੰਥ ਦੇ ਖਾਤੇ ਪੈਂਦਾ ਤਾਂ ਸਮਝਾਂਗੇ ਚਲੋ ਇਹਨਾਂ ਵੀ ਕੋਈ ਪੰਥ ਦੀ ਸੇਵਾ ਕੀਤੀ। ਪਰ ਭਾਅ ਜੀ ਤੁਹਾਨੂੰ ਇਹਨਾਂ ਨੂੰ ਇਉਂ ਹੜਦੁੰਗ ਮਚਾਉਣ ਤੋਂ ਰੋਕਣਾ ਚਾਹੀਦਾ, ਪ੍ਰੋਫੈਸਰਾਂ ਦੀ ਇਉਂ ਇਨਸਲਟ ਕਰਨਾ ਕਿੱਧਰ ਦੀ ਸੇਵਾ ਏ? ਪ੍ਰੋਫੈਸਰਾਂ ਵਾਲੀ ਤੇਰੀ ਗੱਲ ਠੀਕ ਏ, ਪਰ ਇਹ ਬੜੀ ਮੀਸਣੀ ਕੌਮ ਹੈ, ਉੱਤੋਂ ਹੋਰ ਵਿੱਚੋਂ ਹੋਰ ਨੇ, ਇਹਨਾਂ ਤੱਕੜੀ ਤੋਲਾਂ ਦੀਆਂ ਚਾਲਾਂ ਸਮਝਣਾ ਕਿਤੇ ਸੌਖਾ? ਕਦੇ ਕੋਈ ਸਿੱਖ ਵਿਦਿਆਰਥੀ ਚਮਕਣ ਦਿੱਤਾ ਇਹਨਾਂ? ਅੱਗੇ ਲੰਘਦਾ ਜਾਪੇ ਅਜਿਹੀ ਕੁੰਡੀ ਲਾਉਂਦੇ ਆ ਕਿ ਅਗਲਾ ਮੂੰਹ ਟੱਡੀ ਦੇਖਦਾ ਰਹਿ ਜਾਂਦਾ। ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ? ਕੁਲਦੀਪ ਨੂੰ ਯਕੀਨ ਕਰਨਾ ਮੁਸ਼ਕਲ ਲੱਗਾ। ਮੇਰੇ ਆਪਣੇ ਨਾਲ ਇਹ ਵਾਪਰਿਆ, ਮੇਰਾ ਗੋਲਡ ਮੈਡਲ ਬਣਨ ਤੋਂ ਰੋਕਣ ਲਈ ਇਹਨਾਂ ਪ੍ਰੈਕਟੀਕਲਾਂ 'ਚ ਮੈਨੂੰ ਪੂਰੇ 15 ਨੰਬਰ ਦੀ ਮਾਰ ਮਾਰੀ ਹੈ। ਗੱਲ ਸੁਣ ਕੇ ਕੁਲਦੀਪ ਦਾ ਮੂੰਹ ਟੱਡਿਆ ਗਿਆ, ਉਸਨੂੰ ਸਭ ਕੁਝ ਗਰਕਦਾ ਜਾਪਿਆ। ਉਹ ਜਾਣਦਾ ਸੀ ਗੁਰਪ੍ਰੀਤ ਐਵੇਂ ਗੱਲਾਂ ਬਣਾਉਣ ਵਾਲਾ ਬੰਦਾ ਨਹੀਂ। 10ਵੀਂ ਵਿੱਚੋਂ ਉਸਦੀ ਪੰਜਾਬ ਵਿੱਚੋਂ ਆਈ 5ਵੇਂ ਸਥਾਨ ਵਾਲੀ ਫੋਟੋ ਉਸਨੇ ਉਸਦੇ ਕਮਰੇ ਵਿੱਚ ਕੰਧ 'ਤੇ ਲਟਕਦੀ ਕਈ ਵਾਰ ਵੇਖੀ ਸੀ। ਮੁੱਖ ਮੰਤਰੀ ਤੋਂ ਇਨਾਮ ਲੈਂਦੇ ਦਾ ਮੁਸਕਰਾਉਂਦਾ ਚਿਹਰਾ ਉਸਦੇ ਅੰਦਰ ਅਟਕਿਆ ਪਿਆ ਸੀ, ਉਸਨੂੰ ਉਸਦੀ ਗੱਲ ਵਿੱਚ ਵਜਨ ਜਾਪਿਆ। ਵੈਸੇ ਵੀ ਕਾਲਜ ਵਿੱਚ ਪਗੜੀਧਾਰੀ 2-3 ਪ੍ਰੋਫੈਸਰ ਹੀ ਸਨ, ਕੀ ਪੱਗਾਂ ਵਾਲੇ ਹੀ ਲੱਗਣ ਦੇ ਯੋਗ ਨਹੀਂ ਸਨ ਜਾਂ ਇਹਨਾਂ ਹੀ ਨੇੜੇ ਢੁੱਕਣ ਨਹੀਂ ਦਿੱਤੇ ਸਨ? ਇਹੋ ਜਿਹਾ ਬਹੁਤ ਕੁਝ ਹੁਣ ਉਸ ਅੰਦਰ ਫਤੂਰ ਮਚਾਉਂਦਾ। ਉਹ ਕਾਲਜ ਨੂੰ ਘੋਖਣ ਲੱਗ ਪਿਆ। ਇਸ ਘੋਖ ਵਿੱਚੋਂ ਹੀ ਉਸਨੂੰ ਮਹਿਸੂਸ ਹੋਇਆ ਕਿ ਕਿਸੇ ਪ੍ਰੋਫੈਸਰ ਨੇ ਕਦੇ ਉਸਦੀ ਗੱਲ ਦਾ ਪਿਆਰ ਨਾਲ ਉੱਤਰ ਨਹੀਂ ਸੀ ਦਿੱਤਾ। 1-2 ਪ੍ਰੋਫੈਸਰਾਂ ਦੇ ਨੇੜੇ ਹੋਣ ਦੀ ਕੋਸ਼ਿਸ਼ ਵੀ ਕੀਤੀ ਪਰ ਗੱਲ ਨਹੀਂ ਸੀ ਬਣੀ। ਪ੍ਰੋਫੈਸਰ ਮਿੱਤਲ ਤਾਂ ਅਕਸਰ ਕਲਾਸ ਵਿੱਚ ਹੀ ਡਾਂਟ ਡਪਟ ਕਰ ਦਿੰਦੇ। ਪਹਿਲਾਂ ਤਾਂ ਉਸਨੂੰ ਲੱਗਦਾ ਕਿ ਇਹ ਉਸਦੇ ਘੱਟ ਨੰਬਰ ਲੈਣ ਕਾਰਨ ਹੋਵੇਗਾ, ਪਰ ਹੌਲੀ ਹੌਲੀ ਉਸਨੂੰ ਇਸ ਵਿੱਚ ਉਸਦੀ ਪੱਗ ਦਾ ਰੰਗ ਵੀ ਘੁਲਿਆ ਮਿਲਿਆ ਜਾਪਣ ਲੱਗਾ। ਉਸਨੇ ਦਾੜੀ ਕੱਟਣੀ ਬੰਦ ਕਰ ਦਿੱਤੀ। ਵਧੀ ਦਾੜੀ ਨਾਲ ਉਸਨੂੰ ਆਪਣਾ ਚਿਹਰਾ ਉਪਰਾ ਉਪਰਾ ਲੱਗਦਾ, ਪਰ ਉਸਨੂੰ ਇਉਂ ਮਹਿਸੂਸ ਹੁੰਦਾ ਜਿਵੇਂ ਕਾਲਜ ਵਿੱਚ ਇਸ ਵਧੀ ਦਾੜੀ ਨਾਲ ਉਸਦੀ ਇੱਜ਼ਤ ਵੀ ਵਧਣ ਲੱਗ ਪਈ ਹੋਵੇ। ਪਰ ਇਹ ਸਭ ਉਸਦਾ ਭੁਲੇਖਾ ਹੀ ਨਿਕਲਿਆ। ਇਸ ਇੱਜ਼ਤ ਨੂੰ ਮਿੱਟੀ ਵਿੱਚ ਰੁਲਦਿਆਂ ਪਲ ਵੀ ਨਹੀਂ ਸੀ ਲੱਗਾ। ਕਾਲਜ ਵਿੱਚ ਤਾਂ ਬਸ ਤੂਫਾਨ ਤੋਂ ਪਹਿਲਾਂ ਵਾਲੀ ਸ਼ਾਂਤੀ ਸੀ।
आखिर जद ये भुचाल आया तो सारा जोर लगा लैण के बावजूद भी थम ना सकया। ये उस दिन इन्ना मूँह जोर हो गया कि सब नूं भाजड़ा ही पै गई। बाहर गेट ते तैनात CRPF के जवान दगड़ दगड़ करते भजे आए। राज करेगा खालसा, खालिस्तान जिंदाबाद, आकाश गजाऊ नारियां ने चारों तरफ हफड़ा दफड़ी मचा दिती। वैसे तो कॉलेज पिछले समय तो इस सब का आदि हो चुका सी, पर यह सब लम्मी खामोशी बाद वापरिया सी। पहला पेपर ते फिर गर्मियां दीयां छुट्टियां कारण हर पासे सन्नाटा छाया रहा। नवे सैशन के दाखलियां दे पहले दिन ही हंगामा हो गया। आपस बार 100 तो उपर ब्लैक लिस्टड विद्यार्थियों की सूची का डंग सब नूं डंग गया। जिहड़े विद्यार्थी ने गुरप्रीत होणा नाल भुल भुलेखे भी किते हथ मिलाया सी, उसका नाम भी इत्थे फन फैलाई खड़ा सी। गुरप्रीत सब तो मोहरे हो के कसूर पुछण लगा, पर अज उस दे बोलण दा दिन नहीं। 5-6 प्रोफेसरां विच घिरे प्रोफेसर मित्तल दे बोलण दा दिन सी। कसूर पुछदे हो? जिहड़ी संस्था नूं खड़े कर लई सानूं 50 साल लगे, तुसीं मुंडिया 5 महीनिया च मिट्टी च रोल के रख दित्ती। ये पता नहीं फिजा का शोर सी जां माहौल ही कुछ इस तरह सुनदा सी, सब नूं मुंडिया की बजाए गुंडिया ही सुनिया। अगले ही पल प्रोफेसरां दे कालर टाइयां गुरलाभ भरपूर होरां दे हाथ सन। गुरप्रीत दियां रुको रुको दियां आवाज़ां किते विचे ही दब के रह गईयां। सब पासे चीक चिहाड़ा पै गया। CRP दी हेड़ दी हेड़ चढ़ आई। उन्हां दा कमांडर अखां चों अग दे गोले छड्डण लगा, मारो सालों को। फिर उसका गुस्सा कॉलेज वल वह तुरिया। हम 6 महीने से कहते आए तुमको, जे ऐसे मानने वाले नहीं, तुम ही ने हमारे हाथ बांध रखे थे, देख लिया इनको सिर पर बिठाने का फल। उस दे एक हुक्म ते सिर ते बैठिया नूं डांगां अते धौल तफे नाल थले लम्मा पा लिया गया। SLR बीड़ी 15-20 जवाना इहो पोजिशनां लै लईआं जिवें सारे कॉलेज नूं भुन सुटना होवे। गुरप्रीत दी केसरी पग लथ के परां जा डिगी। इहो जिहीआं कई लथियां पगां हुण बूटां हेठ दरड़ियां जा रहीआं सन। गुरप्रीत दे सिर दा घग्गर खुल गया। 40-50 मुंडिआं नूं चंगा कटापा चढ़िया। कुलदीप दे सज्जे गुट ते अजिहा बैंत पिया कि इह बेजान जिहा हो गया। ठंड ठुर रवा होए तो सब हैरान सन कि इस घमसान विच गुरलाभ ते भरपूर छलेडिया वांगू किथे छुपन हो गए सन। ताज, हाँ जी भाजी, आ जाओ। की गल, बड़ा परेशान जिहा लग रहा। परेशानी भाजी, परेशानी तो हैगी है, ना कुछ नवा पढ़न नूं ते ना वेखण नूं। बंदा किन्ना चिर अपने आप नाल गल्लां करी जावे। ओह दिल को छड्डी बैठा, तैनूं नवे जमाने की नवी चीज़ विखाउणा। नवी चीज़? ओह कहड़ी भाजी? कहानियां ते कविताओं के लेखकों नाल मुलाकात, थिएटर के आर्टिस्टां नाल मुलाकात, डायरेक्टरां नाल मुलाकात, नवीं नवीं किताबों से चर्चा, तो होर भी बहुत कुछ, जदों चाहो जिथे चाहो। अच्छा, ये किदां भाजी, जरा दसो मैं चंगी तरह। अपना YouTube चैनल खोल ते टाइप कर दस्तावेज मैगजीन, DASTWAVEZ मैगजीन। लिखता भाजी, ये तो कमाल ही होगी भाजी। हुण इस चैनल नूं सबसक्राइब कर दे ते बैल दा आइकॉन भी दब दे। भाजी करता ते घंटी भी दबती। साहित दे खेत्र विच नवी पुलान, दस्तावेज मैगजीन। जुड़ो साहित नाल जदों मर्जी जिथे मर्जी, तेरा मेरा ते साडा सब दा दस्तावेज। YouTube मैगजीन।